जस टीवी देख रहे हो तुसीं, मैं केपी सिंह, टू द पॉइंट वी तुहाडा स्वागत करता। चीन संकट ते लगातार सियासत हो रही है, दुनिया की कर रही है, सारे सवाल पूछे जा रहे हैं। इस सब दे विचाले अमरीका तो एक सुनेहा आता है, अमरीका तो सुनेहा आने नाल देश की सियासत दे विचाले की कुछ हो रहा है, सारे सवाल होने लाजमी है कि देश की सियासत देश के प्रधानमंत्री को सवाल कर रही है, चीन है जिहड़ा उसनों अमरीका घेर रहा। असी इक्को सवाल पुछांगे, चीन ते कौन असल में घेर रहा है? एक बार देश की सियासत सुन लिए की कह रही है। अगर चीन ने लद्दाख में हमारी सरजमी पर कब्जा नहीं किया जैसा प्रधानमंत्री कहते हैं, तो फिर हमारे 20 सैनिकों की शहादत क्यों और कैसे हुई? चीन की सेनाओं द्वारा घुसताखी करके लद्दाख इलाके में कब्जा की गई हमारी सरजमी को मोदी सरकार कब और कैसे वापस लेगी? ये राजीव गांधी फाउंडेशन का पार्टनर ऑर्गेनाइजेशंस एंड डोनर्स की सूची है 2005-06 की। देखिए, पार्टनर ऑर्गेनाइजेशंस एंड डोनर्स ईयर 2005-06 और यहां पर Embassy of the People's Republic of China. Among the donors list of Rajiv Gandhi Foundation, it is their own document which clearly shows that among the list of donors, the Embassy of the Republic, People's Republic of China is mentioned. Pradhan Mantri ji, aapko sach bolna hi padega, desh ko batana padega, ghabrane ki koi zarurat nahi. अगर आप कहेंगे कि जमीन नहीं गई और सचमुच में जमीन गई है तो चाइना का फायदा होगा, हमें मिलकर इनसे लड़ना है और इनको उठा के वापस फेंकना है, निकालना है, तो आपको सच बोलना पड़ेगा। बिना घबराए, बिना डरे आप बोलिए कि हाँ, चाइना ने जमीन ली है और हम कार्रवाई करने जा रहे हैं, पूरा देश आपके साथ खड़ा है। और आखिरी सवाल, हमारे जो वीर शहीद हैं उनको बिना हथियार किसने भेजा और क्यों भेजा? बड़ा सवाल इको पूछा जाएगा इस डिबेट में, बड़ा सवाल ये पूछांगे असी, चीन के मसले से दुनिया की सियासत कि जमीन तैयार करने लगी है? इस सवाल पर चर्चा करा कि पैनल साडा मौजूद है, उन्होंने तारुफ करा रहे हैं। डॉक्टर मेजर ए पी सुनवारी है, भारतीय जनता पार्टी के बुला रहे हैं, हरदीप सिंह किंगरा कांग्रेस से बुला रहे हैं, तो संजीव पांडे सीनियर जर्नलिस्ट अक्सर इन्होंने मुद्दों पर लिखते रहते हैं। सारे मेहमानों का बहुत स्वागत करते हैं सर। सब तो पहला सवाल सुनवारी साहब तुहानू करना चाहना, सुनवारी साहब जी, के पी जी, जो देश की विरोधी धिर सर सवाल करती है, उस सवाल का जवाब तुसी दे दो, एक बार ये थोड़े शांत हो जाए। वैसे ये कहें असी तुहाडे नाल हैं, पर यह सवाल करन विच पिछे नहीं हटते, कहते तुसी दस दो भी चीन ने साडी किन्नी जमीन ते कब्जा किया। के पी जी, मैं हुणे कांग्रेस के प्रधान सोनिया गांधी जी नूं सुन रहा सी और देखो वो कह रहे थे कि साढ़े जवान शहीद किदा हुए जे जमीन उत्थे नहीं। मैं सोनिया जी, साढ़े जवानों ने शहादत दी क्योंकि तुहाडी जिहड़ी पिछे वाली सरकार जिदा की गड़बड़ी पैदा करके चली गई सी, सारी लैंड सारी की सारी लैंड खुली छड़ दी सी। हुण के पी जी मैं दसना चाहता हाँ, जिहड़े सवालों के जवाब जे पुछदे ने, इन्हां दी मजबूरी है क्योंकि इन्होंने जिहड़ा जिहड़ा ओबलीगेशन चाइना तो ले होया है, ये चाइना और पाकिस्तान की लैंग्वेज ही बोलूंगे, ना इन्हों प्रधानमंत्री से विश्वास हो रहा है, ना इन्हों आर्मी चीफ से विश्वास हो रहा है, ना इन्हों कि डिफेंस मिनिस्टर से विश्वास हो रहा है। जब प्रधानमंत्री स्टेटमेंट देंदे ने तो वो गोस्पल ट्रूथ होंदी ने, बट मैं तो जे एक गल कहंदे ने कि जी वो तो जमीन पकड़ी हुई है सारी की सारी, साडे जवान शहीद हुए इल डिजाइन जो के चाइनीज दी आदत हो गई सी, कांग्रेस रिजीम विच वो आ जांदे सी, बैठ जांदे सी, साढ़े 20 जवानों ने उन्होंने मार के पिछे धकेलता। और हालात जो इस वक्त हो रहे हैं, जो कांग्रेस सवाल पूछ रही है वो दी मजबूरी है। और ये मैं सुनवारे साहब, सुनवारे साहब जदों भी कोई सवाल करता तुसी एक कह दिंदे हो कि चाइना ते पाकिस्तान दी भाषा बोल रहे हो, ये कितना सौखा हो गया तुहाडे लई सवाल पूछना? सवाल पूछना, एक मिनट सुनवारे साहब, सर सवाल सुन लो,
सवाल पूछना देश विरोधी किवें हो जाता है? ਤੁਸੀਂ ਉਸ ਨੂੰ ਚਾਈਨਾ ਤੇ ਪਾਕਿਸਤਾਨੀ ਟੈਗ ਕਿਉਂ ਵੰਡ ਰਹੇ ਹੋ? ਨਹੀਂ ਮੈਂ ਕੇਪੀ ਜੀ ਸਵਾਲ ਪੁੱਛਣੇ ਵਾਲੇ ਨੂੰ ਮੈਂ ਚਾਈਨਾ ਜਾਂ ਪਾਕਿਸਤਾਨ ਦਾ ਸਾਥੀ ਨਹੀਂ ਕਹਿ ਰਿਹਾ ਬਟ ਸੋਨੀਆ ਗਾਂਧੀ ਨੂੰ ਕਹਿ ਰਿਹਾ ਕਿਉਂਕਿ ਉਹਦਾ ਜਿਹੜਾ ਫਾਊਂਡੇਸ਼ਨ ਹੈ ਉਹਦੇ ਕੁਝ ਕਰੋੜੋ ਰੁਪਏ ਉਹਨੇ ਚਾਈਨਾ ਅਰੇ ਕਮਿਊਨਿਸਟ ਪਾਰਟੀ ਤੋਂ ਕਿਸਦਾ ਤੁਸੀਂ ਲੈ ਲਿਓਗੇ? ਤੁਸੀਂ ਤੁਹਾਡਾ ਜਨਰਲ ਸੈਕਟਰੀ ਉੱਥੇ ਮੈਂ ਉਹ ਚੀਜ਼ ਤੇ ਅੱਜ ਨਹੀਂ ਜਾ ਰਿਹਾ ਮੈਂ ਤਾਂ ਇਹ ਡਿਬੇਟ ਅੱਜ ਕਿਉਂਕਿ ਇਹ ਹੈ ਕਿ ਸਾਡੇ ਚਾਈਨਾ ਨੇ ਸਾਡੀ ਜ਼ਮੀਨ ਤੇ एक इंच भी अंदर नहीं आए और जिन्होंने कोशिश की थी वो मार के भगाते साडे जवाना ने। ठीक है ठीक है हरदीप सिंह इंगरा सर ये कहते भी इस डिबेट में पैना नहीं पर इल्जाम भी ला रहे थोड़े से तुहानू ये कह रहे तुसी चाइना ते पाकिस्तान की भाषा बोलते हो हरदीप सिंह इंगरा तुसी सर तुहाडे सवालों में वजन नहीं हैगा जां तुहानू पता कुछ नहीं हैगा? देखो केपी सब तो पहले तो मैं तेनों बधाई दिना कि तुहाडे चैनल दे उत्ते सब तो वधिया डिबेट हुंदी है बड़ी ऑर्डरली डिबेट हुंदी है एंड आई मस्ट कंग्रेचुलेट यू। बाकी तो ऐ लगता है कि चाइना के बॉर्डर से घट लड़ाई टेलीविजन से लड़ाई ज्यादा हुंदी है पर आई एम सो हैप्पी दैट यू पीपल कंडक्टेड सो नाइसली द डिबेट्स। हुण जित तक सुना रही है शुक्रिया सर साडी पूरी ऑर्गेनाइजेशन वल्लों तुहाडा धन्नवाद है किंगरा साहब। देखो इस तरह हुंदा है केपी के ਜਿਵੇਂ ਸੁਨਾਰੀਆ ਸਾਹਿਬ ਨੇ ਹੁਣੇ ਗੱਲ ਕੀਤੀ ਹੈ ਕਿ ਜਵਾਬ ਮੰਗਦੇ ਨੇ। ਦੇਖੋ ਡੈਮੋਕ੍ਰੇਸੀ ਦੇ ਵਿੱਚ ਐਗਜ਼ੈਕਟਿਵ ਜਿਹੜੀ ਹੈ ਉਹ ਲੈਜਿਸਲੇਚਰ ਨੂੰ ਰਿਸਪੋਨਸੀਬਲ ਹੈ ਤੇ ਲੈਜਿਸਲੇਚਰ ਜਿਹੜੀ ਹੈ ਉਹ ਜਨਤਾ ਨੂੰ ਰਿਸਪੋਨਸੀਬਲ ਹੈ। ਇਹ ਲੇਡ ਪ੍ਰਿੰਸੀਪਲ ਹੈ ਡੈਮੋਕ੍ਰੇਸੀ ਦਾ ਲੋਕਰਾਜ ਦਾ। ਉਹਦੇ ਵਿੱਚ ਜਨਤਾ ਜਿਹੜੀ ਹੈ ਆਪਣੇ ਰਿਪਰੈਜ਼ੈਂਟੇਟਿਵ ਨੂੰ ਸਵਾਲ ਪੁੱਛ ਸਕਦੀ ਹੈ ਤੇ ਪਬਲਿਕ ਰਿਪਰੈਜ਼ੈਂਟੇਟਿਵ ਜਿਹੜੇ ਮੈਂਬਰ ਪਾਰਲੀਮੈਂਟ ਨੇ ਜੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਹੈ ਤਾਂ ਉਹ ਸੈਸ਼ਨ 'ਚ ਸਵਾਲ ਪੁੱਛ ਸਕਦੇ ਹੈ, ਸਟਾਰਟ ਵੀ ਪੁੱਛ ਸਕਦੇ ਆ, ਅਨਸਟਾਰਟ ਵੀ ਪੁੱਛ ਸਕਦੇ ਆ। ਜੇ ਸੈਸ਼ਨ ਤੋਂ ਬਾਹਰ ਹੈ ਤਾਂ ਉਹ ਮੀਡੀਆ ਰਾਹੀਂ ਚੌਥੇ ਪਿੱਲਰ ਰਾਹੀਂ ਸਵਾਲ ਪੁੱਛ ਸਕਦੇ ਆ। ਜੇ ਫਿਰ ਵੀ ਕੋਈ ਜਵਾਬ ਨਹੀਂ ਮਿਲਦਾ ਤੇ ਇੱਕ ਪਿੱਲਰ ਹੋਰ ਮੌਜੂਦ ਹੈ ਜੁਡੀਸ਼ਰੀ ਦਾ, ਲੋਕ ਉੱਥੇ ਵੀ ਜਾ ਸਕਦੇ ਆ ਕਿ ਸਰਕਾਰ ਸਾਨੂੰ ਜਵਾਬ ਦੇਵੇ ਕਿ ਹੋ ਕੀ ਰਿਹਾ ਹੈ। ਸਰਕਾਰ ਦਾ ਜਿਹੜਾ ਇਨਫੋਰਮੇਸ਼ਨ ਹੈ ਅਨਲੈਸ ਐਂਡ ਅੰਟਿਲ ਇਟ ਇਜ਼ ਸਟ੍ਰੈਟੇਜਿਕ, ਮੈਂ ਨਹੀਂ ਕਹਿੰਦਾ ਕਿ ਕੋਈ ਸਟ੍ਰੈਟੇਜਿਕ ਇਨਫੋਰਮੇਸ਼ਨ ਜਿਹੜੀ ਆ ਉਹ ਡੀਕ ਆਊਟ ਕੀਤੀ ਜਾਵੇ। ਕਿੰਗਰਾ ਸਾਹਿਬ ਠੀਕ ਹੈ ਤੁਹਾਡੀ ਗੱਲ ਕਿੰਗਰਾ ਸਾਹਿਬ, ਤੁਸੀਂ ਵਾਜੇ ਫਰਮਾਇਆ ਵੀ ਇਹ ਇਨਫੋਰਮੇਸ਼ਨ ਨਹੀਂ ਲੀਕ ਆਊਟ ਹੋਣੀ ਚਾਹੀਦੀ ਜਾਂ ਡੀਕੋਡ ਨਹੀਂ ਹੋਣੀ ਚਾਹੀਦੀ। ਕਿੰਗਰਾ ਸਾਹਿਬ ਇਹ ਤੁਹਾਨੂੰ ਸਵਾਲ ਇਹ ਕਰ ਰਿਹਾ ਕਿ ਤੁਹਾਡੇ ਵੱਖਰੇ ਸੈਟੇਲਾਈਟ ਲੱਗੇ ਆ, ਤੁਹਾਨੂੰ ਸਰਕਾਰ ਤੇ ਯਕੀਨ ਹੈ ਨਹੀਂਗਾ? ਨਹੀਂ ਸਾਡੇ ਕੋਈ ਵੱਖਰੇ ਸੈਟੇਲਾਈਟ ਨਹੀਂ ਲੱਗੇ। ਜੇ ਤੁਸੀਂ ਚੈੱਕ ਕਰੋ ਪੁਰਾਣੇ ਜਰਨੈਲਾਂ ਨੇ ਜਿਹੜੇ ਕਿ ਦੋ ਦੋ ਕਮਾਂਡ ਸੰਭਾਲ ਚੁੱਕੇ ਨੇ, ਨਾਰਥਰਨ ਕਮਾਂਡ ਦੇ ਕਮਾਂਡੈਂਟ ਵੀ ਰਹੇ ਨੇ ਤੇ ਉਹ ਸਦਰਨ ਕਮਾਂਡ ਦੇ ਕਮਾਂਡੈਂਟ ਵੀ ਰਹੇ ਨੇ। ਜਨਰਲ ਪਨਾਗ HS ਪਨਾਗ, ਜਨਰਲ ਪਨਾਗ ਦਾ ਜਿਹੜਾ ਵਿਚਾਰ ਹੈ ਉਹਨਾਂ ਦਾ ਵੇਖੋ, ਉਹ ਜਰਨੈਲਾਂ ਨੇ ਕਿਲੋ ਕਿਲੋ ਪਿੱਤਲ ਆਪਣੇ ਸਰੀਰ ਤੇ ਲਾਇਆ ਔਰ ਕਿਲੋ ਕਿਲੋ ਪਿੱਤਲ ਜਿੱਤ ਕੇ ਤਗਮੇ ਲਾਏ, ਉਹ ਜਿਹੜੇ ਸੋਨੇ ਦੇ ਤਗਮੇ ਜਿਹੜੇ ਲੱਗੇ, ਛਾਤੀਆਂ ਭਰੀਆਂ ਹੋਈਆਂ। ਦੇ ਆਰ ਬੈਟਰ ਇਨਫੋਰਮ ਦੈਨ ਮੀ ਐਂਡ ਸੁਨਾਰੀਆ ਆਲ ਟੁਗੇਦਰ। ਸੋ ਇਸ ਕਰਕੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਉਹ ਜਰਨੈਲ ਜਿਹੜੇ ਨੇ, ਮੈਂ ਇਸ ਗੱਲ ਦੇ ਹੱਕ 'ਚ ਨਹੀਂ ਗਾ ਕਿਉਂਕਿ ਉਹਨਾਂ ਨੇ ਆਪਣੇ ਸਮੇਂ ਜੋ ਕਰਨਾ ਸੀ ਕਰ ਲਿਆ, ਹੁਣ ਉਹਨਾਂ ਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ। ਪਰ ਐਟ ਦੀ ਸੇਮ ਟਾਈਮ ਸਰਕਾਰ ਤੱਥ ਜਿਹੜੇ ਸਾਹਮਣੇ ਰੱਖਦੇ ਗੱਲ ਕਿਹੜੀ ਹੈ? ਠੀਕ ਹੈ ਮੈਂ ਸਰ ਛੋਟਾ ਜਿਹਾ ਬ੍ਰੇਕ ਲੈਣਾ। ਤੁਸੀਂ ਆਪਣੀ ਸਪੇਸ ਰਿਸਰਚ ਇਸਰੋ ਨੂੰ ਕਹੋ ਉਹ ਰੱਖਦੇ ਸਾਹਮਣੇ ਸਾਰੀ ਸੱਚਾਈ ਕਿ ਦੇਖੋ ਜੀ ਆਹ ਸੈਟੇਲਾਈਟ ਦੀ ਮੈਜਰੀ ਤੇ ਖਤਮ ਹੋ ਗਈ ਗੱਲ। ਠੀਕ ਹੈ ਸਰ ਮੈਂ ਸਰ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਕਿੰਗਰਾ ਸਾਹਿਬ ਚੀਨ ਕਿਹੜੀਆਂ ਸਰਹੱਦਾਂ ਤੇ ਵਿਵਾਦਾਂ ਚੁੱਲ ਜਿਆ, ਇਹ ਸਵਾਲ ਵੀ ਪੁੱਛਿਆ ਜਾ ਰਿਹਾ ਪਰ ਇਸ ਸਵਾਲ ਦੇ ਨਾਲ ਦੇਸ਼ ਦੀ ਸਿਆਸਤ ਇਕਜੁੱਟ ਨਹੀਂ ਹੋ ਪਾ ਰਹੀ, ਇਸ ਦੀ ਵਜ੍ਹਾ ਕੀ ਹੈ? ਵਜ੍ਹਾ ਇਹ ਹੈਗੀ ਹੈ ਪਾਰਦਰਸ਼ਤਾ ਨਹੀਂ ਦਿਖਾਈ ਜਾ ਰਹੀ ਜਾਂ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾ ਰਹੇ। ਜੋ ਸਰਵ ਪਾਰਟੀ ਬੈਠਕ ਹੁੰਦੀ ਹੈ ਉਦੋਂ ਮੂਡ ਕਿਹੋ ਜਿਹਾ ਹੁੰਦਾ, ਜਦੋਂ ਸਰਵ ਪਾਰਟੀ ਬੈਠਕ ਖਤਮ ਹੋ ਜਾਂਦੀ ਹੈ ਉਦੋਂ ਮੂਡ ਕਿਹੋ ਜਿਹਾ ਹੁੰਦਾ, ਸਿਆਸਤ ਨੂੰ ਜੋ ਸੂਟ ਕਰਦਾ ਉਹ ਕਹਿ ਦਿੰਦੀ ਹੈ। ਇਹ ਸਵਾਲ ਵੀ ਆਪਣੇ ਵਿੱਚ ਵੱਡਾ, ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਹੋਣ ਕੇ ਜ਼ਰੂਰ। ਵੱਡਾ ਸਵਾਲ ਇਹ ਪੁੱਛ ਰਹੇ ਸੀ ਡਿਬੇਟ ਵਿੱਚ ਚੀਨ ਦੇ ਮਸਲੇ ਅਤੇ ਦੁਨੀਆ ਦੀ ਸਿਆਸਤ ਕਿਹੜੀ ਜ਼ਮੀਨ ਤਿਆਰ ਕਰਨ 'ਚ ਲੱਗੀ ਹੈ। ਸੰਜੀਵ ਪਾਂਡੇ ਜੀ ਕੁਛ ਨਵਾਂਪਨ ਹੈ ਵਿਰੋਧੀ ਧਿਰਾਂ ਦੇ ਸਵਾਲ ਵਿੱਚ ਜਾਂ ਉਹੀ ਸਵਾਲ ਖੜੇ ਆ ਜਿਨ੍ਹਾਂ ਦਾ ਜਵਾਬ ਉਹਨੂੰ ਨਹੀਂ ਮਿਲ ਪਾ ਰਿਹਾ? ਮੇਰਾ ਸਵਾਲ ਇਸ ਕਰਕੇ ਜਿਸ ਤਰੀਕੇ ਨਾਲ ਉਹ ਪੁੱਛ ਰਿਹਾ, ਜੇ ਸਾਡੀ ਮਿਨਿਸਟਰੀ ਦੀ ਸਟੇਟਮੈਂਟ ਆਉਂਦੀ ਹੈ ਉਹ ਸਟੇਟਮੈਂਟ 'ਤੇ ਉਹਨਾਂ ਨੂੰ ਯਕੀਨ ਹੈ ਜਾਂ ਨਹੀਂ, ਪ੍ਰਧਾਨ ਮੰਤਰੀ ਸਟੇਟਮੈਂਟ 'ਤੇ ਯਕੀਨ ਕਿਉਂ ਨਹੀਂ ਕਰਦੇ ਪਏ ਹੋ? ਦੇਖੋ ਇਹ ਕਨਫਿਊਜ਼ਨ ਦੀ ਜੋ ਸਥਿਤੀ ਹੈ ਉਹਦੇ ਵਿੱਚ ਇਹ ਜੋ ਪੋਲੀਟੀਕਲ ਜੋ ਇੱਕ ਇੰਡੀਆ ਮੇਂ ਵਿਜ਼ਡਮ ਹੈ, ਅਬ ਇਸ ਵਿਜ਼ਡਮ ਪੇ ਤੁਸੀਂ ਅਗਰ ਸਵਾਲ ਕਰੋਗੇ ਤਾਂ ਲੋਕ ਕਹਿਣਗੇ ਕਿ ਪਤਾ ਨਹੀਂ ਇਹ ਐਂਟੀ ਨੈਸ਼ਨਲ ਨੇ। ਮੇਰਾ ਇੱਕ ਹੀ ਸਵਾਲ ਹੈ, ਇਹ ਹੈ ਕਿ 2013 ਮੇਂ ਦੇਸਪਾਂਗ ਏਰੀਆ ਮੇਂ ਜਬ ਚਾਈਨਾ ਦਾ ਘੁਸਪੈਠ ਹੋਇਆ ਸੀ ਤਾਂ ਬੀਜੇਪੀ ਨੇ ਤਮਾਮ ਸਵਾਲ ਉਠਾਏ ਸੀ। 2009 ਸੇ ਲੈ ਕੇ 2014 ਤੱਕ ਕਈ ਘੁਸਪੈਠ ਚਾਈਨਾ ਦੇ ਹੋਏ ਕਾਂਗਰਸ ਦੇ ਰਿਜੀਮ 'ਚ,
तो अपोजिशन भारतीय जनता पार्टी ने बड़े सवाल उठाए और तमाम उन्हों का प्रेस कॉन्फ्रेंस का वीडियो प्रेस नोट भी है और ये सब है कि अपोजिशन में जो होता है वो सरकार उठाती है सवाल उठाती है उसके भी देखो एज ए जर्नलिस्ट में बोल रहे हैं कि दोनों मोटिव होता है। एक मोटिव होता है कि सरकार को थोड़ा सा घेरना सरकार के फेल्योर को पब्लिक बीच ले जाके पोलिटिकल बेनीफिट लेना और दूसरा नेशनल इंटरेस्ट भी होता है। मैं ये नहीं कहता कि कांग्रेस जो आज सवाल उठा रही है उसके बीच प्योर एकदम आइडियल हो सकता है कि बीजेपी नेशनल है कांग्रेस का पॉलिटिकल मोटिव भी है लेकिन नेशनल मोटिव दो तो इनकार नहीं कर सकते। लेकिन सवाल ये है कि आखिर ये कन्फ्यूजन क्यों आ रही है। देखो ये कन्फ्यूजन इसलिए आ रही है कि डिफरेंट टाइप ऑफ रिपोर्टिंग मीडिया कर रही है। आज इंडियन एक्सप्रेस ने कल एक खबर कितनी है कि देशपांग एरिया में दोबारा चाइनीज इंट्रोड्यूसर चाइनीज घुसपैठ हुई है। इंडियन एक्सप्रेस की रिपोर्टिंग है, नेशनल न्यूज़पेपर है और इंडियन एक्सप्रेस की रिपोर्टिंग ने तुसी इग्नोर नहीं कर सकते। सेकंड एक रिपोर्टिंग ये भी आई कि जो जिथे गलवान में जिथे आपस में इंडिया और चाइनीज फौज के आपस में जो टकराव होया उत्थे चाइना ने मेजर स्ट्रक्चर फिर बना रखा है, ये रिपोर्टिंग भी आ रही है। देखो कोई भी लीडर जो दिल्ली में बैठा है वो जनरेट नहीं कर सकता खबर ना, खबर तो कहीं से आ रही है। तो ये सेकंड ये बात ही क्यों उठी कि प्राइम मिनिस्टर ने जो बात की वो उसके ऊपर कंफ्यूजन क्यों उठा? इसलिए उठा कि फॉरेन मिनिस्ट्री ने जो स्टैंड लिता ऑफिशियल वो प्राइम मिनिस्टर के स्टैंड से अलग सी और डिफेंस मिनिस्टर ने भी एक्सेप्ट किया 3 जून को कि चाइनीज फौज साडे एरिया से आए हुए, ठीक है। सेकेंड ये ऑफिशियली सेना के हवाले से इंडियन एक्सप्रेस में एक बड़ी खबर छपी है कि चाइना का घुसपैठ इंडियन इलाके में कम कभी नहीं होया, पिछले 3 साल में 2000 करीब ट्रांसएग्रेशन मतलब कि इंक्रोचमेंट साडे एरिया से चाइना जे कितनी फिर वापस गए। तो ये एक नॉर्मल थिंग चाइना लगातार कर रहा है जो कोई भी सरकार हो चाहे वो यूपीए की गवर्नमेंट हो चाहे एनडीए की सरकार हो वो फेल्योर रही है बॉर्डर पे चाइना के फ्रंट पे पाकिस्तान के फ्रंट पे। जो सक्सेस का दावा कर सकती है सरकार वो चाइना के फ्रंट पे सक्सेस नहीं है, वो चाहे मनमोहन सिंह गवर्नमेंट हो चाहे वो नरेंद्र मोदी की सरकार हो दोनों। सेकंड प्राइम मिनिस्टर नु ये डेफिनेटली ये क्लियर करना चाहिए था सी। ये तमाम सवाल जो उठ रहे हैं कांग्रेस के ऊपर कि कांग्रेस ने डोनेशन लिया, देखो मैं इस विवाद से पढ़ना नहीं चाहता कि कांग्रेस ने डोनेशन लिया। देखो चाइनीज कम्युनिस्ट पार्टी के रिलेशंस कांग्रेस दे की रहने और की फैक्ट यहाँ आया है वो फैक्ट है। भाजपा कुछ फाइल लेके आई है, कांग्रेस भी कुछ चीजें लेके आ रही है कि 2009 में पूरा का पूरा बीजेपी और आरएसएस का ग्रुप का चाइनीज कम्युनिस्ट पार्टी नाल एक मीटिंग हुई सी बीजिंग से उसके बीच की होया सी। 2014 में प्राइम मिनिस्टर के पावर में आने के बाद बीजेपी का एक पूरा प्रतिनिधि मंडल होते गया सी चाइनीज कम्युनिस्ट पार्टी के किसी ट्रेनिंग सेंटर पे ट्रेनिंग भी लिखता सी। ये बिजनेस स्टैंडर्ड की खबर है 2014 या 15 का। टाइम्स ऑफ इंडिया के महुआ चटर्जी ने 2008 में खबर की थी कि चाइनीज कम्युनिस्ट पार्टी और बीजेपी के ऑर्गेनाइजेशन के बीच बीजेपी के एक मिनिस्टर ने जब ये पूछा गया सी कि चाइनीज कम्युनिस्ट पार्टी नू यू तो तुसी बहुत ज्यादा क्रिटिसाइज करते हो लेकिन थोड़ी एक मीटिंग हुई है तो कहते देखो वो भी वर्ल्ड के लार्जेस्ट पार्टी ने असी भी वर्ल्ड के लार्जेस्ट पार्टी है। तुसी सर पांडे जी दो पॉइंट तुसी चुके हो, मैंने थोड़ा जो क्लियर कर दो एक बार। एक तो तुसी ये पॉइंट चुकया कि दोनों पार्टियां दी सरकारां यूपीए एनडीए सरहद दे मामले विच इन्हां दा फेलर रहा। एक तुसी पॉइंट चुकया कि चाइना जिहड़ी पार्टी है कम्युनिस्ट पार्टी है ये इन्हां दोनों दे उहनां नाल संबंध है। ये दो ही पॉइंट है तुहाडे महत्वपूर्ण। ये सवाल ही नहीं है, ये फैक्ट है, ये ठीक है अखबार में रेगुलर आ रहा है। ठीक है चलो हूँ विरोधी बॉर्डर से ले जा रहे हैं बॉर्डर से भज रहे हो सनवारिया साहब दे दो ना जवाब उन्होंने जो पुछते पे तो मैं केपी जी मैं 20 सेकंड जवाब दे रहा। सबसे पहले मैं किगरा साहब नूं कहना चाहता कि किंगरा साहब जिहड़े जनरल उत्थे नौकरी करके आ गए या कर रहे और छाती ते पित्तल नहीं लाया 2 किलो। किंगरा साहब मैनू पूछो मैं फौजी हाँ जिहड़ा पित्तल छाती ते आंदा गोली खा के आंदा और तुहानू की पता पित्तल की होंदा है और तुहानू पता ही नहीं कि फौज नू किस तरह एड्रेस करदे ने पित्तल लपाया है। और पित्तल लाने वास्ते किंगरा साहब
प्रेजिडेंट या वाइस ओदा दी गल मैं उत्थे नहीं आ रहा। हुण केपी जी ने पूछा कि तुहाडे सैटेलाइट कोई दूसरे ने, तुहाडे सैटेलाइट जिहड़े चाइना सैटेलाइट प्रोड्यूस करता है ओही सैटेलाइट तुहाडे दिमाग ते आंदे ने। हुण सवाल केपी जी ने पूछा और पांडे साहब ने बड़ी इंपोर्टेंट दो गल दसिया ने जिहदा जवाब देना मेरा धर्म भी बनता है और मेरी जिम्मेवारी भी बनती है। इन्होंने कहा कि दोनों सरकारां फेल हो गई चाइनीज बॉर्डर ते। केपी जी मैं आपके चैनल के माध्यम से सारे वर्ल्ड के लोगों को दसना चाहता हाँ कि चाइना बॉर्डर जिदा का कांग्रेस रजीम मेरिया, क्योंकि चाइना की तो आदत है वो दो कदम आगे आके एक कदम पीछे चले जाता है। पर जदों साड़ी गोरमेंट आई है, एनडीए की गोरमेंट आई है मोदी जी नेतृत्व में, जो डिवेलपमेंट उत्थे होना शुरू होया है पांडे जी, हुण वो जमाना चला गया। साढ़े 20 जवान की होया सी उत्थे कि वो चाइनीज इंटरव्यू कर रहे सी। एलएसी एक बड़ा एलएसी कोई जगह लाइन नहीं है कि उत्थे जिहड़ी है ना कि कोई लाइन लगी हुई आगे, एक दिस इज अ परसीव्ड लाइन। सानू लगता है ये साड़ी जमीन है और जे साड़ी जमीन जे कांग्रेस होंदी तो कहंदे कर लियो जो साड़ी जमीन। सुनवारे साहब तुसीं हुणे मैं आ रहा पांडे जी आ रहे हैं, तुसीं हुणे गल कही है आर्मी बारे फौजी जवानों बारे भी की हुंदा सर, पार्टी नूं पासे रख के तुसीं जी उत्थे सेवा निभाई है, पेंगोंग विच भी तुसीं गए हो सुनवारे साहब, वो सारी जी पासे रख के एक फौजी जवान एक कहण दा दम रखदा कि साड़ी जमीन ते उन्होंने कब्जा किया, जां जो सरकारी लाइन है तुसीं ओही लैणी है, जां विरोधी झूठ बोलदे पए आ? नहीं मैं फौजी होण वेखो ओह इलाका मैं देखिया है। मैं फिर कह रहा कि एलएससी कोई डिमार्केटेड नहीं है, साढ़े को फिंगर दी मैं पिछली बार भी गल की सी, फिंगर फोर ते एलसी है साड़ा, साड़ी पेट्रोलिंग सर फिंगर फोर तो फिंगर एट तक हो रही है। यस हो रही है। अच्छा हाँ संजीव पांडे ठीक है, संजीव पांडे मैं आ रहा किंगरे जी आ रहे उस इलाके उते रोकिया सी साढ़े जवानों नु जन साढ़े जवान जेडे 20 शहीद हुए ने जिन्होंने वो सोनिया गांधी जी कह रही है ने कि वो इत्थे आ साढ़े जवान पेट्रोलिंग फिंगर फोर तो लेके फिंगर एट ताई बीच में ये जो गड़बड़ी हुई है देखिए चाइना नु जवाब देने वास्ते। ठीक है सर ठीक है सुनारे साहब वापस आऊंगा तुहाडे कोल। हां संजीव पांडे की पॉइंट चक रहे सी तुसीं, आ रहे हरदीप किंगरा। मैं एक सिंपल गल दसना चाहता कि चाइनीज इंट्रोड्यूसर चाइनीज घुसपैठ दी मैं सवाल नहीं कर रहा, सोनिया गांधी जो सवाल करन, अरुणाचल प्रदेश के बीजेपी के मेंबर ऑफ पार्लियामेंट ने तापी दिखाओ, उन्होंने पार्लियामेंट में ऑफिशियली कहा कि चाइना साढ़े एरिया के अंदर आके सड़क बना लेती है। yes. अब सरकार और दूसरी गल डिफेंस मिनिस्टर ने ऑफिशियली किया कि हाँ गलवान घाटी में साढ़े एरिया से चाइना आके बैठ गया है, डिफेंस मिनिस्टर सुप्रीम अथॉरिटी ने सेना दे अपने उन्होंने ऑफिशियली 3 जून बोलिया। तो सवाल ये है कि अपोजिशन तो बाद में कर रही है, ये तो पावर में जो बैठे पावर जो पार्टी दे मेंबर दे वही बोल रहे हैं कि हाँ साढ़े एरिया से घुस बैठ रहे हैं। पांडे जी पांडे जी तुसी की चाहते हो कि प्रधानमंत्री खुद आके दस दिन जो उन्होंने एम पी उत्थे गल कह रहे हो आके खुद दसन, यही चाहते हो तुसी? नहीं मैं ये नहीं कर रहा, ये पार्लियामेंट के सेशन में ही तापीर गायो ने क्वेश्चन उठाया बीजेपी का मेंबर अरुणाचल दे, उन्होंने कहा मेरे कंस्टिट्यूएंसी में चाइनीज अंदर कई 100 किलोमीटर तक आ गए ने, सड़क भी बना लेता है उन्होंने, ये असि थोड़ी कर रहे हैं, ये तो बीजेपी का एम पी ऑफिशियली पार्लियामेंट में कर रहे हैं। चीन दे मसले ते दुनिया दी सियासत केड़ी जमीन तैयार करन च लगी है। हरदीप किंगरा सर मैं तुहानू सवाल करना चाह रहा सीगा कि तुहाडे सवालां ते मौजूदा सरकार नूं मिर्चां क्यों लगदियां, उनकी वजह सर वो दस दी है जो सर सुन लो किंगरा साहब सुन लो, मैं वैसे सवाल ये नहीं शामिल करना चाहता सीगा पर साड़ी ग्राफिकली इंट्रो इनफॉर्मेशन भी चलती पी है जिहड़ा इन्होंने भी सवाल चुक लिया सनवारिया साहब ने, तुहाडे उन्हां नाल कोई लिंक्स हैगे है फाउंडेशन नूं जिहड़ा पैसा आया सर? देखो इस तरह हुंदा है फाउंडेशन जिहड़ियां हुंदियां ने उन्हां कोले FCRA दी क्लीयरेंस हुंदी है, फॉरन कंट्रीब्यूशन रेगुलेशन एक्ट दे विच जे किसी भी एनजीओ ने किसी भी फाउंडेशन ने किसी भी ट्रस्ट ने परमिशन ली हुई है तो फॉरन फंड्स उहदे कोले आ सकते हैं,
जिहदी इनफॉर्मेशन फाइनेंस मिनिस्ट्री नूं दित्ती जांदी है। इसे करके सरकार नूं पता लग्या होणा इह कोई इलीगल नहीं है, इट इज परफेक्टली लीगल एक्टिविटी विच इज बीइंग डन बाय डिफरेंट ट्रस्ट एंड डिफरेंट ऑर्गेनाइजेशंस। मैनूं इहदे फैक्ट नहीं पता, मैं करना गा पता। दूजी गल जिहड़ी चाइना दी तुसीं गल करदे हो, चाइना एक एशिया दे विच रीजनल बुली बनना चाहुंदा है, वर्ल्ड दा उहदा टारगेट है ही है, पर इनिशियली दे वांट टू स्टार्ट इन एशिया। ਉਹਦੇ ਕਰਕੇ ਕੱਲਾ ਘੁਸਪੈਠ ਨਹੀਂ ਕਰਦਾ, ਬ੍ਰਹਮਪੁੱਤਰਾ ਦੇ ਉੱਤੇ ਸਾਰੀ ਇੰਟਰਨੈਸ਼ਨਲ ਟ੍ਰੀਟੀਜ਼ ਨੂੰ ਡਿਫਾਈ ਕਰਕੇ ਜਿੱਥੇ ਕਿੰਕ ਪੈਂਦਾ ਉੱਪਰ ਅਰੁਣਾਚਲ ਪ੍ਰਦੇਸ਼ ਦੇ ਉੱਤੇ, ਉੱਥੇ ਚਾਈਨਾ ਇੱਕ ਸਟੋਰੇਜ ਡੈਮ ਬਣਾ ਰਿਹਾ ਹੈ। ਜਿਸ ਦਿਨ ਉਹ ਸਟੋਰੇਜ ਡੈਮ ਫੰਕਸ਼ਨਲ ਹੋ ਜਾਏਗਾ, ਉਸ ਦਿਨ ਸਾਡਾ ਬ੍ਰਹਮਪੁੱਤਰ ਦਰਿਆ ਜਿਹੜਾ ਤੇ ਉਹਦੇ ਤੇ ਸਾਡੇ ਮਲਟੀਪਰਪਜ਼ ਪ੍ਰੋਜੈਕਟ ਜਿਹੜੇ ਆ ਉਹ ਬੜੇ ਪ੍ਰਭਾਵਿਤ ਹੋਣਗੇ। ਇਹ ਰਿਪੋਰਟ ਮੈਂ ਵਾਈਸ ਚੇਅਰਮੈਨ ਹੋਣ ਦੇ ਨਾਤੇ ਅਸੀਂ ਭੇਜੀ ਹੋਈ ਹੈ ਪ੍ਰਧਾਨ ਮੰਤਰੀ ਦਫ਼ਤਰ ਨੂੰ। ਤੁਸੀਂ ਮੈਂ ਨਹੀਂ ਕਹਿੰਦਾ ਕਿ ਤੁਸੀਂ ਇਹ ਡਿਸਕਸ ਹੋਇਆ ਹੈ, ਮਿਨਿਸਟਰੀ ਆਫ ਵਾਟਰ ਰਿਸੋਰਸਿਸ ਨੇ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਵਿੱਚ ਮੀਟਿੰਗਾਂ ਹੁੰਦੀਆਂ ਰਹੀਆਂ ਕਿ ਚਾਈਨਾ ਐਡਾ ਵੱਡਾ ਡੈਮ ਬਣਾ ਰਿਹਾ ਉਹਨੂੰ ਰੋਕੋ, ਕਿਸੇ ਤਰੀਕੇ ਨਾਲ ਉਹਦਾ ਕੁਝ ਕਰੋ, ਨੈਗੋਸੀਏਸ਼ਨ ਕਰੋ, ਕਿਉਂਕਿ ਸਾਡੇ ਥੱਲੇ ਵਾਲੇ ਸਾਰੇ ਦੇ ਸਾਰੇ ਡੈਮ। ਸੋ ਚਾਈਨਾ ਇੱਕ ਰੀਜਨਲ ਬੁਲੀ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਂ, ਜਿੱਥੋਂ ਤੱਕ ਚਾਈਨਾ ਨਾਲ ਕਨਫਲਿਕਟ ਦਾ ਸੰਬੰਧ ਹੈ, ਭਾਰਤ ਦੇ ਪ੍ਰਧਾਨ ਮੰਤਰੀ ਦੇ ਪਿੱਛੇ ਕਾਂਗਰਸ ਪਾਰਟੀ ਥੰਮ ਦੀ ਤਰ੍ਹਾਂ ਖੜੀ ਹੈ, ਵੀ ਆਰ ਬਿਹਾਈਂਡ ਹਿਮ, ਬਟ ਐਟ ਦੀ ਸੇਮ ਟਾਈਮ ਵੀ ਹੈਵ ਐਵਰੀ ਰਾਈਟ ਟੂ ਆਸਕ ਫਾਰ ਦੀ ਕਰੈਕਟ ਇਨਫੋਰਮੇਸ਼ਨ ਫਰਮ ਦੀ ਪ੍ਰਾਈਮ ਮਿਨਿਸਟਰ। ਮਨੋਬਲ ਡੇਗ ਰਹੇ ਹੋ, ਉਹਨਾਂ ਦਾ ਮੋਰਾਲ ਡੇਗ ਰਹੇ ਹੋ ਤੁਸੀਂ? ਬਿਲਕੁਲ ਨਹੀਂ, ਦੇਸ਼ ਦੀ ਫੌਜ ਦਾ ਮਨੋਬਲ ਡਿੱਗਦਾ। ਦੇਖੋ ਤੁਸੀਂ ਦੇਖਿਆ ਇਰਾਕ ਦੇ ਵਿੱਚ ਲੜਾਈ ਹੁੰਦੀ ਸੀ, ਇਰਾਨ ਦੇ ਵਿੱਚ ਹੁੰਦੀ ਸੀ, ਅਮਰੀਕਾ ਦਾ ਜਰਨੈਲ ਬੈਠ ਕੇ ਰੋਜ਼ ਸ਼ਾਮ ਨੂੰ ਬਰੀਫ ਕਰਦਾ ਸੀ ਅਸੀਂ ਕੀ ਕੀਤਾ, ਅੱਜ ਕੀ ਕੀਤਾ, ਕੱਲ ਕੀ ਕੀਤਾ, ਪਰਸੋਂ ਕੀ ਕੀਤਾ। ਸਾਡੇ ਜਿਹੜੇ ਦੇਖੋ, ਵਿਦ ਆਲ ਰਿਸਪੈਕਟ ਟੂ ਦੀ ਆਰਮੀ, ਆਈ ਰਿਸਪੈਕਟ ਆਰਮੀ ਐਂਡ ਬੋ ਮਾਈ ਹੈਡ ਬਿਫੋਰ ਐਵਰੀ ਆਰਮੀ ਮੈਨ ਆਫ ਦਿਸ ਕੰਟਰੀ, ਬਿਕੋਜ਼ ਦੇ ਮੇਡ ਦਾ ਸੁਪਰੀਮ ਸੈਕਰੀਫਾਈਸ। ਲੇਕਿਨ ਸਾਡੇ ਕਈ ਇਰਰਿਸਪੋਨਸੀਬਲ ਸਟੇਟਮੈਂਟ ਪੋਲੀਟੀਕਲ ਇਸ਼ੂ ਤੇ ਦਿੰਦੇ ਨੇ ਜਰਨੈਲ, ਵਿਚ ਆਰ ਨਾਟ ਐਕਸੈਪਟੇਬਲ ਟੂ ਦੀ ਇੰਡੀਅਨ ਪਬਲਿਕ। ਉਹਨਾਂ ਨੂੰ ਇਸ ਮੌਕੇ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ ਕਿ ਸੱਚਾਈ ਕੀ ਹੈ ਉੱਥੇ ਚਾਈਨਾ ਦੇ ਬਾਰਡਰ ਦੀ। ਸੰਜੀਵ ਪਾਂਡੇ, ਕਾਂਗਰਸ ਜਿਹੜੇ ਸਵਾਲ ਵਾਰ ਵਾਰ ਕਰ ਰਹੀ ਹੈ, ਇਹਨਾਂ ਸਵਾਲਾਂ ਤੋਂ ਐਂ ਲੱਗਦਾ ਪਿਆ ਕਿ ਪ੍ਰਧਾਨ ਮੰਤਰੀ ਨੂੰ ਹੁਣ ਅਸੀਂ ਨਹੀਂ ਸੁਣਨਾ ਚਾਹੁੰਦੇ, ਦੇਸ਼ ਦੀ ਆਰਮੀ ਆ ਕੇ ਪ੍ਰੈਸ ਕਾਨਫਰੰਸ ਕਰ ਦੇਵੇ। ਸੰਜੀਵ ਪਾਂਡੇ, देखो देखो एक तो जैसे ये तो एस्टेब्लिशमेंट ने डिसाइड करना है कि पब्लिक नो किस तरह से ब्रीफ करना है, या पॉलिटिकल लीडरशिप ब्रीफ करें, डिफेंस मिनिस्टर भी ब्रीफ कर सकते हैं, आर्मी भी ब्रीफ कर सकती है, या पीआईबी भी ब्रीफ कर सकती है डेली। और ये मैनू लगता है कि ब्रीफिंग कोई बुरी बात नहीं है, नेशनल इंटरेस्ट में ब्रीफिंग होना चाहिएगा, क्योंकि लोगों का भी एक कन्फ्यूजन भी है। अब मीडिया में अलग अलग रिपोर्टिंग आ रही है, कभी कुछ रिपोर्टिंग आ रही है, कभी कुछ रिपोर्टिंग आ रही है। वैसे में अगर आर्मी दे पब्लिक रिलेशन डिपार्टमेंट या दूसरे जो डिपार्टमेंट्स पे गवर्नमेंट ऑफ इंडिया के पीआईबी अगर वो ब्रीफिंग करे तो इन बीच एक कन्फ्यूजन भी दूर होगी। ये तरह तरह की जो रिपोर्ट्स आ रही है डेली, कोई टीवी चैनल कहता है कि असी उधर घुस गए, असी वो करता, कोई टीवी चैनल तुसी उसी समय खोलो तो करे साडे एरिया घुस गए। आखिर ये साडे, देखो एक चीज बड़ा ध्यान रखना, चाइना के ऑफिशियल स्टैंड वहां का फॉरेन मिनिस्ट्री रखते हैं, और उन्हों का एक ऑफिशियल स्टैंड वहां ग्लोबल टाइम्स रखते हैं। ग्लोबल टाइम्स न्यूज़पेपर और चाइना के फॉरेन मिनिस्ट्री के बीच जो ऑफिशियल स्टैंड जो आ रहा है उसके बीच कहीं भी कोई कंफ्यूजन नहीं है, उन्होंने कहीं भी कोई ऐसा नहीं आ रहा है कि दोनों लगता है कि वो एक लाइन अलग ले रहा है, एक अलग ले रहा है, लाइन दोनों का एक है, कहीं कंफ्यूजन नहीं है। लेकिन साढ़े यहाँ कन्फ्यूजन इसलिए हो गया कि डिफेंस मिनिस्टर ने जो बोलिया, फिर उसके बाद पीएम साहब ने जो बोलिया, फिर उसके बाद जयशंकर साहब का जो बयान आया, या जयशंकर की जो मीटिंग चाइना के फॉरेन मिनिस्टर नाल जो फोन पे बात हुई, उसके बाद जो रिपोर्ट्स आए, अगर ये सारे पीआईबी या आर्मी की तरफ से अगर ब्रीफिंग या मिनिस्ट्री ऑफ एक्सटर्नल अफेयर्स की तरफ, देखो एक चीज सुनो, पाकिस्तान नाल जब थोड़ी सर्जिकल स्ट्राइक तुसी कीती सी या बालाकोट पे स्ट्राइक कीती सी, तो रेगुलर ब्रीफिंग आर्मी या पब्लिक इंफॉर्मेशन डिपार्टमेंट की तरफ से हो रही थी, कहीं कोई कंफ्यूजन नहीं थी। मिनिस्ट्री ऑफ एक्सटर्नल अफेयर्स भी जो अपना स्टैंड रखता थी, कहीं कोई कंफ्यूजन नहीं थी। लेकिन ये चाइना बॉर्डर पे कंफ्यूजन इसलिए आ रही है कि कोई रेगुलर ब्रीफिंग है ही नहीं। संजीव पांडे, तुसी कह रहे रेगुलर ब्रीफिंग नहीं हो रही। सुनारिया साहब,
ਰੈਗੂਲਰ ਬਰੀਫਿੰਗ ਕਰ ਦੋ ਨਾ ਤੁਸੀਂ, ਸਾਰੀ ਸਥਿਤੀ ਸਾਫ਼ ਹੋ ਜਾਊਗੀ ਕਿ ਨਹੀਂ ਕਰ ਸਕਦੇ? ਬਿਲਕੁਲ ਬਿਲਕੁਲ, ਮੈਂ ਅਭੀ ਬਾਈ ਬਾਈ ਨੰਬਰ ਵਾਈਜ਼ ਪਾਂਡੇ ਸਾਹਿਬ ਜੀ ਨੂੰ ਮੈਂ ਦਰਖਾਸਤ ਕਰ ਰਿਹਾ ਹਾਂ, ਇਹ ਬੜਾਈ ਕਰ ਰਹੇ ਕਿ ਗਲੋਬਲ ਜਿਹੜਾ ਉਹਨਾਂ ਦਾ ਗਲੋਬਲ ਨਿਊਜ਼ ਪੇਪਰ ਹੈ ਔਰ ਉਹਨਾਂ ਦੀ ਸਰਕਾਰ ਦੀ ਬਿਲਕੁਲ 100% ਕਿ ਉਹਦਾ ਦੀ ਹਾਲਤ। ਪਾਂਡੇ ਸਾਹਿਬ ਤੁਸੀਂ ਇੰਡੀਆ ਵਿੱਚ ਚਾਹਦੇ ਹੋ ਕਿ ਜੋ ਸਰਕਾਰ ਕਹੇ ਉਹੀ ਅਖਬਾਰ ਛਾਪੇ? ਸਾਡੀ ਇੰਡੀਆ ਵਿੱਚ ਡੈਮੋਕਰੇਸੀ ਹੈ, ਪੱਤਰਕਾਰਾਂ ਨੂੰ ਪੂਰੀ ਛੂਟ ਹੈ, ਉਹ ਆਪਣੇ ਤਰੀਕੋ ਤੋਂ ਰਿਪੋਰਟ ਦੇ ਸਕਦੇ ਨੇ, ਉਹ ਮੈਂ ਉਸ 'ਤੇ ਜਾ ਨਹੀਂ ਰਿਹਾ। ਤੁਸੀਂ ਜੋ ਬੜਾਈ ਕਰ ਰਹੇ ਹੋ ਗਲੋਬਲ ਨਿਊਜ਼ ਪੇਪਰ ਦੀ, ਉੱਥੇ ਤਾਂ ਗਲੋਬਲ ਨਿਊਜ਼ ਪੇਪਰ ਹਾਲੇ ਤਾਈਂ ਨਾਮ ਨਹੀਂ ਦੇ ਪਾਇਆ ਜਿਹੜੇ ਕੇਪੀ ਜੀ ਮੈਂ ਉਸ ਵਕਤ ਕਿਹਾ ਸੀ 55 ਆਦਮੀ ਮਰੇ ਸੀ ਉਹਨਾਂ ਦੇ, ਉਹਨਾਂ ਤੇ ਵੀ ਜ਼ਿਆਦਾ ਟੱਪ ਗਏ। ਅੱਜ ਤੀਕ ਗਲੋਬਲ ਨੇ ਕਦੇ ਨਾਮ ਨਹੀਂ ਛਾਪਿਆ ਸਾਡੇ ਤੇ, ਇੱਥੇ ਸਾਰੇ ਲੋਕ ਸ਼ਹੀਦਾਂ ਨੂੰ ਸਲੂਟ ਕਰ ਚੁੱਕੇ ਨੇ, ਤਾਂ ਉਹ ਬੜਾਈ ਨਾ ਕਰੀਏ। ਹੁਣ ਤੁਸੀਂ ਕਹਿਣ ਲੱਗੇ ਕਿ ਸਾਡੇ ਇੱਕ ਐਮ ਪੀ ਨੇ ਪਾਰਲੀਮੈਂਟ ਵਿੱਚ ਵੀ ਕਿਹਾ ਕਿ ਸਾਡੀ ਜ਼ਮੀਨ 'ਤੇ ਇੱਕ ਸੜਕ ਚਾਈਨਾ ਨੇ ਬਣਾ ਲਈ। ਯੈਸ, ਸਹੀ ਕਹਿ ਰਹੇ ਕੰਮ, ਇਹਨੇ ਪਿਛਲੇ 70 ਸਾਲ ਤੋਂ ਚਾਈਨਾ ਨੇ ਜਿਹੜਾ ਐਕਸਾਈਜ਼ ਚੀਨ ਹੈ ਉੱਥੇ ਕੋਰਾਕਰਮ ਦੇ ਨਾਲ ਨਾ 126 ਕਿਲੋਮੀਟਰ ਲੰਬੀ ਸੜਕ ਬਣਾਈ ਹੋਈ ਹੈ, ਵੈਰੀ ਡੇਂਜਰਸ, ਬਿਕੋਜ਼ ਉਸ ਵਕਤ ਤਾਂ ਸਭ ਲੋਕ ਸ਼ਾਂਤੀ ਦੀ ਗੱਲ, ਕਾਂਗਰਸ ਤਾਂ ਕਦੀ ਅੱਗੇ ਲੜਨ ਵਾਸਤੇ ਆਈ ਨਹੀਂ। ਹੁਣ ਕਿੰਗਰਾ ਸਾਹਿਬ ਕਹਿ ਰਹੇ ਨੇ ਕਿ ਇਹ ਮੋਦੀ ਜੀ ਨਾਲ ਖੜਾ ਹੈ, ਮੈਂ ਇਹਨਾਂ ਨੂੰ ਸੈਲੂਟ ਕਰਦਾ, ਬਟ ਆਪਣੇ ਇਹਨਾਂ ਨੂੰ ਕਹਿੰਦਾ ਆਪਣੇ ਲੀਡਰ ਨੂੰ ਵੀ ਕਹੋ ਕਿ ਉਹ ਤਾਂ ਕਹਿੰਦੇ ਸਰੈਂਡਰ ਮੋਦੀ, ਸਰੈਂਡਰ ਮੋਦੀ, ਮੈਨੂੰ ਸ਼ਰਮ ਹੈ, ਸਰੈਂਡਰ ਉੱਥੇ ਪ੍ਰਾਈਮ ਮਿਨਿਸਟਰ ਨਹੀਂ ਕਰਦਾ, ਸਰੈਂਡਰ ਤੋਂ ਤੁਸੀਂ ਆਰਮੀ ਦਾ, ਤੁਸੀਂ ਤਾਂ ਇੱਜ਼ਤ ਕਰਦੇ ਹੋ ਆਰਮੀ, ਮੈਂ ਆਪ ਜੀ ਦੀ ਵੀ ਇੱਜ਼ਤ ਕਰਦਾ, ਬਟ ਜੇ ਤੁਹਾਡੇ ਜੋ ਲੀਡਰ ਉੱਥੇ ਦਿੱਲੀ ਬੈਠੇ ਹੋਏ ਨੇ ਉਹ ਸਰੈਂਡਰ ਮੋਦੀ ਕਹਿੰਦਾ, ਉਸ ਆਰਮੀ ਉੱਥੇ ਲੜਾਈ ਲੜਦੀ ਹੈ, ਜੇ ਸਰੈਂਡਰ ਕਹਿੰਦਾ ਹੈ ਤਾਂ ਸਾਰਾ ਇਨਸਲਟ ਤੁਸੀਂ ਆਰਮੀ ਦਾ ਕਰ ਰਹੇ ਹੋ। ਠੀਕ ਹੈ, ਇਹ ਜਿਹੜਾ ਤੁਸੀਂ ਕਾਊਂਟਰ ਕਰਦੇ ਹੋ ਨਾ ਵੀ ਆਰਮੀ ਦਾ ਇਹ ਉਹਨਾਂ ਦੀ ਇਨਸਲਟ ਕਰਦੇ ਪਏ ਆ, ਇਹ ਕਾਊਂਟਰ ਹੈ ਜਿਹੜਾ ਸ਼ਾਇਦ ਮੈਨੂੰ ਲੱਗਦਾ ਦੇਸ਼ ਦੀ ਜਨਤਾ ਬਰਦਾਸ਼ਤ ਨਹੀਂ ਕਰੂਗੀ ਸਰ, ਦੇਸ਼ ਦੀ ਜਨਤਾ ਇਸ ਨੂੰ ਕਬੂਲ ਨਹੀਂ ਕਰ ਪਾ ਰਹੀ। ਸੁਨਾਰੀਓ ਸਾਹਿਬ, ਜਿਹੜਾ ਤੁਸੀਂ ਇਹ ਕਾਊਂਟਰ ਸ਼ੁਰੂ ਕਰਦੇ ਹੋ ਨਾ ਦੇਸ਼ ਦੀ ਆਰਮੀ ਦਾ ਮਨੋਬਲ ਕਿਵੇਂ ਡਿੱਗਦਾ ਸਰ, ਤੁਹਾਨੂੰ ਸਵਾਲ ਕਰ ਰਹੇ, ਤੁਸੀਂ ਦੱਸ ਦਿਓ ਨਾ ਅਰੁਣਾਚਲ ਪ੍ਰਦੇਸ਼ ਵਿੱਚ ਕਿੰਨਾ ਕਬਜ਼ਾ ਕੀਤਾ, ਗਲਵਾਨ ਵਿੱਚ ਕਿੰਨਾ ਕੀਤਾ, ਦੱਸ ਦਿਓ ਨਾ ਸਥਿਤੀ ਸਾਫ਼ ਕਰ ਦਿਓ, ਵੀ ਕਿਤੇ ਕੋਈ ਕਬਜ਼ਾ ਨਹੀਂ ਹੈਗਾ ਭਾਈ, ਦੱਸ ਦਿਓ ਤੁਸੀਂ, ਗੱਲ ਖਤਮ ਹੋ ਗਈ। ਹੁਣ ਪਾਂਡੇ ਸਾਹਿਬ ਕਹਿੰਦੇ ਬਰੀਫਿੰਗ ਕਰੋ, ਦੇਖੋ ਪਾਂਡੇ ਸਾਹਿਬ ਇਹ ਵਾਰਲਾਈਕ ਸਿਚੁਏਸ਼ਨ ਹੈ, ਜਿਹੜੀ ਜਿਹੜੀ ਬਰੀਫਿੰਗ ਦੀ ਗੱਲ ਹੋਣੀ ਚਾਹੀਦੀ ਹੈ ਉਹ ਜ਼ਰੂਰ ਜਨਤਾ, ਤੁਸੀਂ ਤਾਂ ਪੱਤਰਕਾਰ ਹੋ, ਬੜੇ ਪੁਰਾਣੇ ਸੁਲਝੇ ਪੱਤਰਕਾਰ ਹੋ। ਪਾਂਡੇ ਜੀ ਤੁਹਾਨੂੰ ਵੀ ਲੱਗਦਾ ਕਿ ਵਾਰਲਾਈਕ ਸਿਚੁਏਸ਼ਨ ਹੈ? ਇੱਕ ਸਿੰਗਲ ਜਵਾਬ ਦੇ ਦਿਓ ਮੈਨੂੰ, ਵਾਰਲਾਈਕ ਸਿਚੁਏਸ਼ਨ ਹੈ, ਜੰਗ ਦੇ ਪੱਧਰ ਤੇ ਪਹੁੰਚ ਚੁੱਕਿਆ ਇਹ ਤਣਾਅ? ਪਾਂਡੇ ਜੀ, ਜੰਗ ਦੇ ਪੱਧਰ ਤੇ ਤਣਾਅ ਪਹੁੰਚ ਚੁੱਕਿਆ? ਦੇਖੋ ਮੇਰੀ ਗੱਲ ਸੁਣੋ, ਅਬ ਜਬ ਸਾਲ ਅਬ ਸਾਨੂੰ ਇਹ ਕਨਫਿਊਜ਼ਨ ਹੀ ਹੈ, ਤਾਂ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਜੰਗ ਲਾਗ ਸਿਚੁਏਸ਼ਨ ਪਹੁੰਚੀ ਹੈ ਕਿ ਜੰਗ ਲਾਗ ਸਿਚੁਏਸ਼ਨ ਨਹੀਂ ਪਹੁੰਚੀ? ਠੀਕ ਹੈ ਕਿ ਨਹੀਂ, ਜਬ ਇਤਨਾ ਕਨਫਿਊਜ਼ਨ ਆ ਜਾ। ਸੈਕਿੰਡ, ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ, ਦੇਖੋ ਮੇਰੀ ਗੱਲ ਸੁਣੋ, ਮੈਂ ਫਿਰ ਕਹਿ ਰਿਹਾ ਕਿ ਕੋਈ ਵੀ ਇੱਕ ਪਾਰਟੀ ਇਸ ਸਿਚੁਏਸ਼ਨ ਕੇ ਲਈ ਰਿਸਪੋਂਸੀਬਲ ਨਹੀਂ ਹੈ। ਸੈਕਿੰਡ, ਤੁਸੀਂ ਇੱਕ ਪਾਰਟੀ ਨੂੰ ਬਲੇਮ ਨਹੀਂ ਕਰ ਸਕਦੇ, ਅਗਰ ਹਿਸਟੋਰੀਕਲ ਫੈਕਟ ਸਾਹਮਣੇ ਆਉਣ ਲਊਗਾ ਤਾਂ ਦੋਨੋਂ ਪਾਰਟੀਆਂ ਐਕਸਪੋਜ਼ ਹੋਣਗੀਆਂ। ਦੋ ਫੈਕਟ ਮੈਂ ਬਤਾਉਣਾ ਚਾਹੁੰਦਾ, ਸੁਣੋ ਜੀ, ਜੀ 69 ਮੈਂ ਕਾਂਗਰਸ ਦਾ ਗੌਰਮੈਂਟ ਸੀ ਸਿੱਕਿਮ ਮੈਂ, ਚਾਈਨੀਜ਼ ਫੋਰਸਿਸ ਨੂੰ ਡਿਫੀਟ ਮਿਲੀ ਔਰ ਚਾਈਨੀਜ਼ ਗੌਰਮੈਂਟ ਨੇ ਔਰ ਸਿੱਕਿਮ ਦਾ ਇੰਡੀਆ ਮੈਂ 1975 ਮੈਂ ਵਿਲੈ ਹੋਇਆ ਜਬ ਕਾਂਗਰਸ ਦੀ ਸਰਕਾਰ ਸੀ। ਸੈਕਿੰਡ ਸੁਣੋ, ਸਿਆਚੀਨ ਪੇ ਕੰਟਰੋਲ ਕਿਹਨੇ ਕੀਤਾ? ਸਿਆਚੀਨ ਪੇ ਕੰਟਰੋਲ ਕਰਨ ਦੇ ਨਾਲ ਜੋ ਤੁਹਾਡਾ ਜੋ ਇੱਕ ਲੋਜਿਸਟਿਕ ਜੋ ਅਪਗ੍ਰੇਡੇਸ਼ਨ ਹੋਇਆ, ਇੱਕ ਤਰਫ ਅਕਸਾਈ ਚੀਨ ਔਰ ਦੂਸਰੇ ਤਰਫ ਈਸਟ ਮੈਂ ਅਕਸਾਈ ਚੀਨ ਔਰ ਵੈਸਟ ਮੈਂ ਪੀਓ ਗਿਲਗਿਤ ਬਲਤਿਸਤਾਨ। ਥਰਡ, ਦੇਖੋ ਮਨਮੋਹਨ ਸਿੰਘ ਦਾ ਕਾਰਜਕਾਲ ਡੈਫੀਨੇਟਲੀ ਲੂਜ ਔਰ ਚਾਈਨਾ ਕੇ ਲੇਕਰ ਬਹੁਤ ਹੀ ਕਲੀਅਰ ਕਾਰਜਕਾਲ ਨਹੀਂ ਸੀ, ਇਹ ਐਕਸੈਪਟ ਕਰਨਾ ਚਾਹੀਦਾ। ਲੇਕਿਨ ਆਗੇ ਸੁਣੋ, ਕਿਸ ਕੰਪਲਸਰ ਮੈਡਲ ਬਿਹਾਰੀ ਵਾਜਪੇਈ ਨੇ ਬੀਜਿੰਗ ਮੈਂ ਜਾ ਕੇ ਤਿੱਬਤ ਆਟੋਨੋਮਸ ਰੀਜਨ ਨੂੰ ਮਾਨਤਾ ਦਿੱਤੀ? ਕੌਣ ਸਾ ਪ੍ਰੈਸਰ ਸੀ? ਕਿਸ ਪਾਰਟੀ ਦੇ? ਕਮਿਊਨਿਸਟ ਪਾਰਟੀ ਦਾ ਪ੍ਰੈਸਰ ਸੀ, ਚਾਈਨੀਜ਼ ਕਮਿਊਨਿਸਟ ਪਾਰਟੀ ਦਾ, ਚਾਈਨਾ ਗੌਰਮੈਂਟ ਦਾ, ਕਿ ਅਸੀਂ ਤਿੱਬਤ ਦੇ ਮਾਮਲੇ ਪੇ ਚਾਈਨਾ ਕੇ ਨਾਲ ਸਰੈਂਡਰ ਕੀਤਾ? ਇਹ ਹਿਸਟੋਰੀਕਲ ਫੈਕਟ ਕਿ ਅਟਲ ਬਿਹਾਰੀ ਵਾਜਪੇਈ ਨੇ ਬੀਜਿੰਗ ਮੈਂ ਜਾ ਕੇ ਸਰੈਂਡਰ ਕੀਤਾ। ਤੋ ਦੇਖੋ, ਅਟਲ ਜੀ ਹੋ ਚਾਹੇ ਮਨਮੋਹਨ ਸਿੰਘ ਹੋ ਚਾਹੇ ਨਰਿੰਦਰ ਮੋਦੀ ਹੋ, ਇਹ ਫੈਕਟ ਹੈ ਕਿ ਚਾਈਨਾ ਦੇ ਬਾਰਡਰ ਪੇ ਤੁਸੀਂ ਫੇਲਿਓਰ ਹੋ, ਔਰ ਉਸਸੇ ਪਹਿਲੇ ਜੋ ਵੀ ਕੋਸ਼ਿਸ਼ ਹੋਈ ਹੈ, ਇਮਾਨਦਾਰੀ ਨਾਲ ਕੋਸ਼ਿਸ਼ ਹੋਈ ਹੈ, ਚਾਹੇ ਸਰਕਾਰ ਕਿਸੇ ਦੀ ਰਹੀ ਹੈ, 2000 ਕੇ ਬਾਅਦ ਚਾਈਨਾ ਕੋ ਲੇਕਰ, ਚਾਈਨਾ ਜਬ ਸੇ ਇਕਨੋਮਿਕ ਪਾਵਰ ਸਟਰੋਂਗ ਹੋਇਆ, ਸਾਡੇ ਲੀਡਰਸ਼ਿਪ ਸਰੈਂਡਰ ਹੋਏ ਹੈ, ਚਾਹੇ ਉਹ ਕਾਂਗਰਸ ਕੇ ਹੋ,
ਚਾਹੇ ਉਹ ਭਾਜਪਾ ਕੇ ਹੋ ਇਹ ਦੋਨੋ ਸਿਲੰਡਰ ਦੋਨੋ ਚਾਈਨਾ ਨਾਲ ਕਿਟਪਿਟ ਕਰਦੇ ਰਹੇ ਨੇ ਬਹੁਤ ਬਹੁਤ ਮਹੱਤਵਪੂਰਨ ਫੈਕਟ ਲੈ ਕੇ ਆਏ ਤੁਸੀਂ ਸੰਜੀਵ ਪਾਂਡੇ ਬਹੁਤ ਮਹੱਤਵਪੂਰਨ ਫੈਕਟ ਲੈ ਕੇ ਆਏ ਤੁਸੀਂ ਇਹਨਾਂ ਦੋਨੋ ਪਾਰਟੀਆਂ ਕੋਲੇ ਇਹਨਾਂ ਸਵਾਲਾਂ ਦੇ ਜਵਾਬ ਪਤਾ ਨਹੀਂ ਹੋਣਗੇ ਕਿ ਨਹੀਂ ਹੋਣਗੇ ਇੱਕ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਹੋਵੇਗਾ ਜ਼ਰੂਰ ਜਿਹੜੀ ਦੇਸ਼ ਵਿੱਚ ਸਿਆਸੀ ਵੰਡ ਪਈ ਹੋਈ ਹੈ ਅਤੇ ਉਸ ਦਾ ਫਾਇਦਾ ਕਿਤੇ ਕੋਈ ਬਾਹਰੀ ਸਿਆਸਤਾਂ ਨਹੀਂ ਚੁੱਕ ਲਵੇਗੀ ਇਹ ਸਵਾਲ ਆਪਣੇ ਆਪ ਵਿੱਚ ਵੱਡਾ ਹੈਗਾ ਕਿਉਂਕਿ ਜਿਸ ਤਰੀਕੇ ਨਾਲ ਅਮਰੀਕਾ ਨੇ ਹੁਣ ਰਿਐਕਟ ਕੀਤਾ ਹੈਗਾ ਚਾਈਨਾ ਮਾਮਲੇ ਵਿੱਚ ਉਹ ਭਾਰਤ ਦਾ ਹਮਾਇਤੀ ਹੋਣ ਦੇ ਨਾਤੇ ਰਿਐਕਟ ਕਰ ਰਿਹਾ ਜਾਂ ਆਪਦਾ ਉੱਲੂ ਸਿੱਧਾ ਕਰਨ ਦੀ ਕੋਸ਼ਿਸ਼ ਵਿੱਚ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਵੇਗਾ ਵੱਡਾ ਸਵਾਲ ਇਹ ਪੁੱਛ ਰਹੇ ਸੀ ਆਖਰੀ ਹਿੱਸੇ ਵਿੱਚ ਚੀਨ ਦੇ ਮਸਲੇ ਅਤੇ ਦੁਨੀਆ ਦੀ ਸਿਆਸਤ ਕਿਹੜੀ ਜ਼ਮੀਨ ਤਿਆਰ ਕਰਨ 'ਚ ਲੱਗੀ ਹਰਦੀਪ ਕਿੰਗਰਾ ਮੇਰੇ ਕੋਲ ਮੈਨੂੰ ਤੁਹਾਡੇ ਤੋਂ ਬਹੁਤ ਸੰਜੀਦਾ ਜਵਾਬ ਚਾਹੀਦਾ ਜੋ ਅਮਰੀਕਾ ਦਾ ਰਿਐਕਸ਼ਨ ਆ ਹੁਣ ਮਾਈਕ ਪੋਂਪੀਓ ਦਾ ਰਿਐਕਸ਼ਨ ਆਇਆ ਉਸ ਰਿਐਕਸ਼ਨ ਨੂੰ ਤੁਸੀਂ ਵਾਰ ਵਾਰ ਇਹ ਸਵਾਲ ਕਰਦੇ ਸੀ ਅਮਰੀਕਾ ਹੁਣ ਕੀ ਬੋਲੇਗਾ ਅਮਰੀਕਾ ਨੇ ਬੋਲ ਦਿੱਤਾ ਤੁਹਾਨੂੰ ਅਮਰੀਕਾ ਦੀ ਇਹ ਬੋਲੀ ਹੈ ਜਿਹੜੀ ਉਹ ਚਾਈਨਾ ਦੇ ਖਿਲਾਫ ਸਮਝ ਆ ਰਹੀ ਹੈ ਭਾਰਤ ਦੇ ਹੱਕ ਵਿੱਚ ਸਮਝ ਆ ਰਹੀ ਹੈ ਜਾਂ ਅਮਰੀਕਾ ਆਪਣਾ ਉੱਲੂ ਸਿੱਧਾ ਕਰਨ ਵਿੱਚ ਲੱਗਿਆ ਹਰਦੀਪ ਸਿੰਘ ਇੰਗਰਾ ਦੇਖੋ ਇਹ ਬਹੁਤ ਵੱਡਾ ਸਵਾਲ ਹੈ ਕਿ ਵੀ ਜਿਹੜਾ ਤੁਸੀਂ ਕੀਤਾ ਹੈਗਾ ਇਹਨੂੰ ਬੜੀ ਚੰਗੀ ਤਰ੍ਹਾਂ ਪੜਚੋਲਣਾ ਪਏਗਾ ਸਾਡਾ ਬਹੁਤ ਪੁਰਾਣੇ ਸਮੇਂ ਤੋਂ ਇੱਕ ਅਲਾਈ ਹੈ ਰਸ਼ੀਆ ਰਸ਼ੀਆ ਸਾਡੇ ਹੱਕ 'ਚ ਬੋਲਦਾ ਰਿਹਾ ਪਾਕਿਸਤਾਨ ਦੇ ਇਸ਼ੂ ਦੇ ਉੱਤੇ ਕਸ਼ਮੀਰ ਦੇ ਇਸ਼ੂ ਦੇ ਉੱਤੇ ਵੀਟੋ ਕਰਦਾ ਰਿਹਾ ਵਰਨਾ ਕਸ਼ਮੀਰ ਦਾ ਰੈਜ਼ੋਲੂਸ਼ਨ ਜਿਹੜਾ ਉਹ ਟੇਕਅਪ ਹੋ ਜਾਣਾ ਸੀ ਯੂਨਾਈਟਿਡ ਨੇਸ਼ਨ ਦੇ ਵਿੱਚ ਅਸੀਂ ਬਿਨਾਂ ਵਜ੍ਹਾ ਤੋਂ ਅਲਾਈਜ਼ ਇੰਟਰਨੈਸ਼ਨਲ ਕੌਨਫਲਿਕਟ ਦੇ ਵਿੱਚ ਨਹੀਂ ਪੈਦਾ ਕਰ ਸਕਦੇ ਸਾਨੂੰ ਉਹਦੇ ਵਾਸਤੇ ਬੜੀ ਸੂਝ ਬੂਝ ਰੱਖਣੀ ਪਵੇਗੀ ਸਾਨੂੰ ਇਕਨੋਮਿਕ ਸਥਿਤੀ ਦੇਖਣੀ ਪਵੇਗੀ ਸਾਨੂੰ ਸਾਡੀ ਭੂਗੋਲਿਕ ਸਥਿਤੀ ਦੇਖਣੀ ਪਵੇਗੀ ਸਾਨੂੰ ਸਾਡੀ ਨੋਨ ਅਲਾਈਨਡ ਜਿਹੜੀ ਪਾਲਿਸੀ ਰਹੀ ਅੱਜ ਤੱਕ ਉਹ ਦੇਖਣੀ ਪਏਗੀ ਹਾਲਾਂਕਿ ਮੂਵਮੈਂਟ ਖਤਮ ਹੋ ਗਈ ਹੈ ਉਹਨਾਂ ਲੋਕਾਂ ਦੇ ਮਰਨ ਨਾਲ ਜਿਨ੍ਹਾਂ ਨੇ ਸ਼ੁਰੂ ਕੀਤੀ ਸਰ ਅਮਰੀਕਾ ਦੇ ਇਸ ਬਿਆਨ ਦਾ ਹਰਦੀਪ ਸਿੰਘ ਇੰਦਰਾ ਅਮਰੀਕਾ ਦੇ ਇਸ ਬਿਆਨ ਦਾ ਕਾਂਗਰਸ ਪਾਰਟੀ ਵੈਲਕਮ ਕਰਦੀ ਹੈ ਜਾਂ ਨਹੀਂ ਦੇਖੋ ਕਾਂਗਰਸ ਪਾਰਟੀ ਨੇ ਹਲੇ ਇਹਦੇ ਬਾਰੇ ਕੋਈ ਵਿਚਾਰ ਪ੍ਰਗਟ ਨਹੀਂ ਕੀਤੇ ਜਦੋਂ ਹਾਈ ਕਮਾਂਡ ਕੋਈ ਵਿਚਾਰ ਪ੍ਰਗਟ ਕਰੇਗੀ ਇੱਕ ਲਾਈਨ ਲਈ ਜਾਏਗੀ ਪਰ ਮੈਂ ਸਰ ਕਿਉਂ ਨਹੀਂ ਤੁਸੀਂ ਲਾਈਨ ਤੈਅ ਕਰ ਪਾ ਰਹੇ ਸਰ ਹਰਦੀਪ ਸਿੰਘ ਇੰਗਰਾ ਮੈਂ ਤਾਂ ਸਵਾਲ ਹੀ ਕਰ ਰਿਹਾ ਇੱਥੇ ਸਿਆਸਤ ਤੁਸੀਂ ਆਪਦੇ ਆਪ ਨੂੰ ਇੱਕ ਦੂਜੇ ਨੂੰ ਸਵਾਲ ਕਰੀ ਜਾਂਦੇ ਹੋ ਜਦੋਂ ਅਮਰੀਕਾ ਇਹ ਸਵਾਲ ਖੜਾ ਕਰਦਾ ਰਸ਼ੀਆ ਬਾਰੇ ਤੁਸੀਂ ਸਵਾਲ ਕਰ ਲਿਆ ਜੋ ਰਸ਼ੀਆ ਨਾਲ ਸਾਡੀ ਮੀਟਿੰਗ ਹੁੰਦੀ ਹੈ ਅਸੀਂ ਇਸ ਮਾਮਲੇ ਤੇ ਬੋਲਣ ਨੂੰ ਤਿਆਰ ਕਿਉਂ ਨਹੀਂ ਹੁਣ ਦੱਸ ਦਿਓ ਨਾ ਜੇ ਅਮਰੀਕਾ ਆਪਣਾ ਉਹਨੂੰ ਸਿੱਧਾ ਕਰ ਰਿਹਾ ਕਲੀਅਰ ਕਰੋ ਆਪਣੀ ਲਾਈਨ ਬੋਲਣ ਨੂੰ ਅਸੀਂ ਬਿਲਕੁਲ ਤਿਆਰ ਹਾਂ ਪਿੰਡ ਦੇ ਵਿੱਚ ਜੇ ਲੰਬਰਦਾਰ ਕਿਸੇ ਨੂੰ ਕਹੇ ਜਾ ਕੇ ਉਹਦਾ ਕਤਲ ਕਰਦੇ ਤਾਂ ਉਹਦਾ ਕਤਲ ਨਹੀਂ ਕਰਨਾ ਚਾਹੀਦਾ ਲੰਬਰਦਾਰ ਦੇ ਕਹਿਣ ਤੇ ਦੇਖੋ ਜਿਸ ਤਰ੍ਹਾਂ ਚਾਈਨਾ ਏਸ਼ੀਆ ਦੇ ਵਿੱਚ ਗਲੋਬਲ ਏਸ਼ੀਅਨ ਬੁਲੀ ਬਣਨਾ ਚਾਹੁੰਦਾ ਹੈ ਅਮਰੀਕਾ ਨੇ ਗਲੋਬਲ ਬੁਲੀ ਦਾ ਰੋਲ ਬੜੇ ਵਾਰੀ ਨਿਭਾਇਆ ਹੈ ਬੜੇ ਵਾਰੀ ਉਹਨਾਂ ਨੇ ਗਲੋਬਲ ਬੁਲੀ ਦੇ ਤੌਰ ਤੇ ਕੰਮ ਕੀਤਾ ਹੈਗਾ ਸੋਨਾਰੀਆ ਸਾਹਿਬ ਅਮਰੀਕਾ ਦੇ ਬਿਆਨ ਦਾ ਬੀਜੇਪੀ ਕੇਂਦਰ ਸਰਕਾਰ ਵੈਲਕਮ ਕਰਦੀ ਹੈ ਕੇਪੀ ਜੀ ਮੈਂ ਇੱਕ ਮਿੰਟ ਇੱਕ ਸੈਕਿੰਡ ਲਿਆਂਗਾ ਪਿਛਲੀ ਡਿਬੇਟ ਵਿੱਚ ਜਦੋਂ ਸਾਡੇ 20 ਜਵਾਨ ਉਹਨੇ ਆਪਣੀ ਸ਼ਹਾਦਤ ਦਿੱਤੀ ਸੀ ਕਾਂਗਰਸ ਦੇ ਬੁਲਾਰੇ ਨੇ ਮੇਰੇ ਤੋਂ ਪੁੱਛਿਆ ਸੀ ਕਿ ਕਿਹੜੀ ਕਿਹੜੀ ਕੰਟਰੀ ਨੇ ਇਹਨੇ ਕੰਡਮ ਕੀਤਾ ਇਟ ਵਾਜ਼ ਓਨਲੀ ਮੇਰੇ ਖਿਆਲ ਸੇ ਕੁਝ ਘੰਟੇ ਦੇ ਹੀ ਅਸੀਂ ਤੁਸੀਂ ਡਿਬੇਟ ਰੱਖਤੀ ਸੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਸਰ ਕੰਡੈਮ ਵਾਲਾ ਸਵਾਲ ਨਹੀਂ ਆਇਆ ਸਰ ਨਹੀਂ ਮੈਂ ਕੰਡੈਮ ਵਾਲਾ ਸਵਾਲ ਨਹੀਂ ਕਰ ਰਿਹਾ ਸੁਨਾਰੀਓ ਸਾਹਿਬ ਮੈਂ ਇੱਕ ਸਿੰਪਲ ਸਵਾਲ ਕਰ ਰਿਹਾ ਅਮਰੀਕਾ ਨੇ ਜਿਹੜਾ ਬਿਆਨ ਦਿੱਤਾ ਉਸ ਬਿਆਨ ਦਾ ਬੀਜੇਪੀ ਮੌਜੂਦਾ ਕੇਂਦਰ ਸਰਕਾਰ ਵੈਲਕਮ ਕਰਦੀ ਹੈ ਜਾਂ ਨਹੀਂ ਬਿਲਕੁਲ ਜਿਹੜਾ ਅਮਰੀਕਾ ਨੇ ਬਿਆਨ ਦਿੱਤਾ ਹੈ ਜਿਹੜਾ ਇੰਗਲੈਂਡ ਨੇ ਜਿਹੜਾ ਆਸਟ੍ਰੇਲੀਆ ਨੇ ਬਿਆਨ ਦਿੱਤਾ ਹੈ ਮੈਂ ਉਹਨਾਂ ਨੂੰ ਕੀ ਕਹਿੰਦੇ ਨੇ ਕਿ ਉਹਨਾਂ ਦੇ ਰੱਖਦੇ ਹੋਏ ਸਾਡੀ ਆਪਣੀ ਪੂਰੀ ਫੌਜ ਦੀ ਜਿਹੜੀ ਤਾਕਤ ਹੈ ਉਸ ਤੇ ਪੂਰਾ ਮਕਸਦ ਰੱਖਦੇ ਹੋਏ ਉਹਦੇ ਉੱਪਰ ਬਲੈਂਡ ਕਰਦੇ ਹੋਏ ਐਵਰੀਬਡੀ ਇਜ਼ ਵੈਲਕਮ ਜਿਹੜਾ ਟੈਰਨੀ ਹੈ ਅਮਰੀਕਾ ਜਿਹੜਾ ਕਰ ਰਿਹਾ ਹੈ ਅਭੀ ਕਿੰਗਰਾ ਸਾਹਿਬ ਕਹਿ ਰਹੇ ਉਹ ਬੁੱਲੀ ਹੈ ਸੱਚਮੁੱਚ ਉਹਨਾਂ ਦਾ ਕੋਈ ਪ੍ਰਿੰਸੀਪਲ ਨਹੀਂ ਹੈ ਕਿੰਗਰਾ ਸਾਹਿਬ ਦੀ ਸਟੇਟਮੈਂਟ ਨੂੰ ਬਿਲਕੁਲ ਸਾਰੇ ਉਹੀ ਲੋਕ ਸੋਚ ਰਹੇ ਨੇ ਕਿ ਚਾਈਨਾ ਦਾ ਕੋਈ ਸਟੈਂਡ ਨਹੀਂ ਹੈ ਲੇਕਿਨ ਜਿਸ ਤਰ੍ਹਾਂ ਦੀ ਚਾਈਨਾ ਗੱਲ ਕਰ ਰਿਹਾ ਹੈ ਬਟ ਸਾਡੀ ਫੌਜ ਆਪਣੇ ਆਪ ਹੀ ਚਾਈਨਾ ਨੂੰ ਸੰਭਾਲਣ ਵਾਸਤੇ ਪੂਰੀ ਤਰ੍ਹਾਂ ਤਿਆਰ ਹੈ ਦੂਸਰੀ ਕੰਟਰੀਆਂ ਜੇ ਆਉਂਦੀਆਂ ਹੈ ਵੈਲਕਮ ਠੀਕ ਹੈ ਵੈਲਕਮ ਸੰਜੀਵ ਪਾਂਡੇ ਜੀ ਪਹਿਲਾਂ ਤਾਂ ਅਸੀਂ ਇਹ ਗੱਲ ਲੈ ਕੇ ਚੱਲੇ ਸੀ ਕਿਸੇ ਦੀ ਵਿਚੋਲਗੀ ਲਈ ਅਸੀਂ ਤਿਆਰ ਨਹੀਂ ਹੈਗੇ ਚਾਹੇ ਉਹ ਇੰਡੀਆ ਪਾਕਿਸਤਾਨ ਹੋਵੇ ਚਾਹੇ ਇੰਡੀਆ ਚਾਈਨਾ ਹੋਵੇ ਹੁਣ ਜਿਹੜਾ ਇਹ ਅਮਰੀਕਾ ਵੱਲੋਂ ਬਿਆਨ ਆਉਂਦਾ ਇਹ ਉਸ ਮਿਲਣੀ ਦਾ ਨਤੀਜਾ ਜਿਹੜੀ ਵਰਚੁਅਲ ਮੀਟਿੰਗ ਹੋਈ ਆ ਇੰਡੀਆ ਰਸ਼ੀਆ ਚਾਈਨਾ ਦੀ ਆਰ ਆਈ ਸੀ ਦਾ
ਉਹਦਾ ਨਤੀਜਾ ਹੈ ਜਾਂ ਅਮਰੀਕਾ ਹੁਣ ਦੇਖਦਾ ਵੀ ਤੰਦੂਰ ਤਪਦਾ ਪਿਆ ਦੋ ਰੋਟੀਆਂ ਮੈਂ ਵੀ ਲਾ ਲਾਂ? ਸੰਜੀਵ ਪਾਂਡੇ ਜੀ, ਦੇਖੋ ਮਾਈਕ ਪੋਂਪੀਓ ਦਾ ਜੋ ਤੁਸੀਂ ਬਿਆਨ ਜੋ ਬੜੀ ਸੀਰੀਅਸਲੀ ਲੈ ਰਹੇ ਹੋ ਉਹਦਾ ਦੋ ਫੈਕਚੁਅਲ ਪੋਜੀਸ਼ਨ ਸਮਝੋ। ਸਾਊਥ ਚਾਈਨਾ ਸੀ ਮੇ ਆਲਰੇਡੀ ਅਮੈਰੀਕਨ ਪ੍ਰੈਜ਼ੈਂਸ ਹੈ, ਫਿਲੀਪੀਨਸ ਮੇ ਅਮੈਰੀਕਨ ਪ੍ਰੈਜ਼ੈਂਸ ਹੈ, ਬਿਲਕੁਲ ਠੀਕ ਹੈ। ਸੈਕੰਡ ਜੋ ਸੈਂਟਕੋਮ ਸੈਂਟਕੋਮ ਦਾ ਆਲਰੇਡੀ ਪ੍ਰੈਜ਼ੈਂਸ ਜੋ ਹੈ ਬਹਿਰੀਨ ਮੇ ਹੈ, ਬਹਿਰੀਨ ਔਰ ਵੈਸਟ ਏਸ਼ੀਆ ਮੇ ਅਮੈਰੀਕਾ ਦਾ ਇੱਕ ਬੜਾ ਮਤਲਬ ਕਿ ਪ੍ਰੈਜ਼ੈਂਸ ਆਰਮੀ ਅਮੈਰੀਕਨ ਆਰਮੀ ਦਾ ਹੈ, ਤੋ ਆਲਰੇਡੀ ਇਹਨਾਂ ਦਾ ਪ੍ਰੈਜ਼ੈਂਸ ਹੈ। ਸੈਕਿੰਡ ਤੁਸੀਂ ਇੱਕ ਬਾਤ ਬਤਾਓ ਕਿ ਅਭੀ ਇਹ ਕਿਤਾਬ ਰਿਲੀਜ਼ ਹੋਈ ਹੈ, ਜੌਨ ਬੋਲਟਨ ਨੇ ਕਿਤਾਬ ਲਿਖਿਆ ਹੈ, ਉਹਦੇ ਵਿੱਚ ਉਹਨੇ ਬੜੀ ਗੰਭੀਰ ਗੱਲ ਖੁਲਾਸਾ ਕੀਤਾ ਹੈ ਕਿ ਡੋਨਾਲਡ ਟਰੰਪ ਜੋ ਹੈ ਉਹ ਜਿਨ ਪਿੰਗ ਸੇ ਸਪੋਰਟ ਲੈ ਰਿਹਾ ਹੈ, ਇਲੈਕਸ਼ਨ ਮੇਂ ਮੰਗ ਰਿਹਾ ਹੈ, ਠੀਕ ਹੈ ਕਿ ਨਹੀਂ? ਇਹ ਡੋਨਾਲਡ ਟਰੰਪ ਕੇ ਇੱਕ ਫੁਰਬ ਜੋ NSA ਹੈ ਉਹਨਾਂ ਦਾ ਇੱਕ ਐਲੀਗੇਸ਼ਨ ਹੈ, ਔਰ ਟਰੰਪ ਬਹੁਤ ਡਿਫੈਂਸਿਵ ਹੈ। ਅਬ ਸਵਾਲ ਇਹ ਹੈ ਕਿ ਜੀਓ ਪੋਲੀਟੀਕਲ ਸਿਚੁਏਸ਼ਨ ਮੇਂ ਅਮੈਰੀਕਾ ਕਿਆ ਕਰ ਰਿਹਾ ਹੈ, ਜਾਂ ਮਾਈਕ ਪੋਂਪੀਓ ਨੇ ਅਮੈਰੀਕਨ ਜੋ ਡੋਮੈਸਟਿਕ ਪੋਲੀਟਿਕਸ ਹੈ ਉਹਦੇ ਵਿੱਚ ਜੋ ਟਰੰਪ ਦੀ ਪੋਜੀਸ਼ਨ ਚਾਈਨਾ ਲੈਕਰ ਜੋ ਬੋਲਟਨ ਦਾ ਖੁਲਾਸਾ ਹੋਇਆ ਹੈ ਉਹਨੂੰ ਨੈਗੇਟ ਕਰਨ ਲਈ ਮਾਈਕ ਪੋਂਪੀਓ ਨੇ ਬਿਆਨ ਦਿੱਤਾ ਹੈ, ਇਹ ਸਭ ਸਮਝਣ ਦੀ ਜ਼ਰੂਰਤ ਹੈ। ਸੈਕਿੰਡ ਅਮੈਰੀਕਨਸ ਜੋ ਹੈ ਆਲਰੇਡੀ ਪਾਕਿਸਤਾਨ ਕੇ ਅੰਦਰ ਵੀ ਉਹਨਾਂ ਦਾ ਪ੍ਰੈਜੈਂਸ ਰਿਹਾ, ਤੁਸੀਂ ਪਾਕਿਸਤਾਨ ਦਾ ਹਾਲ ਤੋਂ ਦੇਖ ਲਿੱਤਾ, ਅਫਗਾਨਿਸਤਾਨ ਦੇ ਅੰਦਰ ਵੀ ਉਹਨਾਂ ਦਾ ਪ੍ਰੈਜੈਂਸ ਰਿਹਾ, ਤੁਸੀਂ ਅਫਗਾਨਿਸਤਾਨ ਦਾ ਹਾਲ ਦੇਖ ਲਿੱਤਾ, ਇਰਾਕ ਦੇ ਅੰਦਰ ਉਹ ਬੈਠੇ ਰਹੇ, ਇਰਾਕ ਦਾ ਹਾਲ ਦੇਖ ਲਿੱਤਾ। ਸਵਾਲ ਇਹ ਹੈ ਕਿ ਤੁਹਾਨੂੰ ਆਪਣੀ ਲੜਾਈ ਖੁਦ ਲੜਨੀ ਪਊਗੀ, ਕਿਸੇ ਦੇ ਸਪੋਰਟ ਤੇ ਆਪਣੀ ਲੜਾਈ ਲੜ ਨਹੀਂ ਸਕਦੇ, ਔਰ ਮੈਨੂੰ ਲੱਗਦਾ ਹੈ ਕਿ ਇੰਡੀਅਨ ਫੋਰਸਿਸ ਇੰਨੇ ਸਟਰੋਂਗ ਹੈ ਕਿ ਚਾਈਨਾ ਨੂੰ ਰਿਪਲਾਈ ਦੇ ਸਕਦੇ ਨੇ, ਤੋ ਮੈਂ ਨਹੀਂ ਸਮਝਦਾ ਕਿ ਅਮੈਰੀਕਨ ਸਪੋਰਟ ਨੂੰ ਅਮੈਰੀਕਾ ਪੋਂਪੀਓ ਦੇ ਬਿਆਨ ਨੂੰ, ਦੇਖੋ ਪੋਂਪੀਓ ਜੌਨ ਬੋਲਟਨ ਜਿੰਨੇ ਵੀ ਟਰੰਪ ਦੇ ਐਡਵਾਈਜ਼ਰ ਰਹੇ ਨੇ ਇਹ ਬੇਸਿਕਲੀ ਅਮੈਰੀਕਨ ਜੋ ਪੋਲੀਟੀਕਲ ਸਿਸਟਮ ਹੈ ਇਹ ਬਹੁਤ ਬੜੇ ਵਾਰ ਲਾਈਕ ਸਿਚੁਏਸ਼ਨ। ਸਰ ਪੋਂਪੀਓ ਦੇ ਬਿਆਨ ਨੂੰ ਸੀਰੀਅਸਲੀ ਨਹੀਂ ਲੈਣਾ ਚਾਹੀਦਾ ਪਾਂਡੇ, ਤੁਸੀਂ ਇਹ ਕਹਿ ਰਹੇ ਹੋ, ਮੇਰਾ ਸਵਾਲ ਇਹ ਹੈ ਸਰ ਦੇਸ਼ ਦੀ ਸਿਆਸਤ ਨੂੰ ਸੀਰੀਅਸਲੀ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ ਜਿਸ ਤਰੀਕੇ ਨਾਲ ਇਹ ਆਪਸ ਵਿੱਚ ਲੜਦੇ ਪਏ ਆ? ਮੈਂ ਤਾਂ ਸਿੰਪਲ ਬੋਲ ਰਿਹਾ ਕਿ ਆਲਰੇਡੀ ਅਮੈਰੀਕਨ ਪ੍ਰੈਜ਼ੈਂਸ ਏਸ਼ੀਆ ਮੇਂ ਹੈ, ਅਮੈਰੀਕਨ ਆਰਮੀ ਦਾ ਕੌਨ ਸਾ ਆਰਮੀ ਉਹ ਮੂਵ ਕਰ ਰਿਹਾ ਏਸ਼ੀਆ ਮੇਂ, ਮੈਨੂੰ ਤਾਂ ਇਹ ਸਮਝ ਮੇਂ ਨਹੀਂ ਆ ਰਿਹਾ। ਫਿਲੀਪੀਨਸ ਮੇਂ ਅਮੈਰੀਕਾ ਦਾ ਅੱਡਾ ਹੈ, ਸਾਊਥ ਚਾਈਨਾ ਸੀ ਮੇਂ ਉਹ ਅਮੈਰੀਕਨ ਨੈਵਲ ਫੋਰਸਿਸ ਆਲਰੇਡੀ ਮੂਵ ਕਰ ਰਹੇ ਹਨ। ਸਰ ਪਾਣੀ ਤੁਹਾਡੀ ਗੱਲ ਮੰਨ ਲਈ, ਮੈਂ ਪੋਂਪੀਓ ਨੂੰ ਨਹੀਂ ਸੀਰੀਅਸਲੀ ਲੈ ਰਹੇ ਅਸੀਂ, ਅਮੈਰੀਕਨ ਨੂੰ ਨਹੀਂ ਸੀਰੀਅਸਲੀ ਲੈ ਰਹੇ ਅਸੀਂ ਇਸ ਮੁੱਦੇ ਤੇ, ਮੇਰਾ ਸਵਾਲ ਤੇ ਹੈ ਜਿਹੜੇ ਸਰ ਸਿਆਸੀ ਦਾ ਪੇਚ ਆਪਸ ਵਿੱਚ ਕਰਦੇ ਪਏ ਆ ਜਿਹੜੇ ਸਾਡੇ ਦੇਸ਼ ਦੇ ਵਿੱਚ, ਇਹਨਾਂ ਨੂੰ ਸੀਰੀਅਸਲੀ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ? ਮੇਰੀ ਗੱਲ ਸੁਣੋ, ਪੋਂਪੀਓ ਦਾ ਬਿਆਨ ਕੱਲ੍ਹ ਕੋ ਇੰਟਰਪ੍ਰੀਟੇਸ਼ਨ ਸਾਡੇ ਡੋਮੈਸਟਿਕ ਪੋਲੀਟਿਕਸ ਮੇਂ ਕੁਛ ਅਫੈਕਟ ਕਰੂਗਾ, ਕੁਛ ਅਮੈਰੀਕਨ ਡੋਮੈਸਟਿਕ ਪੋਲੀਟਿਕਸ ਮੇਂ ਅਫੈਕਟ ਕਰੂਗਾ, ਲੇਕਿਨ ਗਰਾਊਂਡ ਲੈਵਲ ਪੇ ਤੁਹਾਨੂੰ ਆਪਣੀ ਲੜਾਈ ਖੁਦ ਲੜਨਾ ਪਊਗਾ। ਚਲੋ ਬਹੁਤ ਧੰਨਵਾਦ ਸੰਜੀਵ ਪਾਂਡੇ, ਮੇਰੇ ਕੋਲ ਵਕਤ ਨਹੀਂ ਹੈ। ਕਿੰਗਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਸੁਣਾ ਰਹੇ ਸਰ ਤੁਹਾਡਾ ਬਹੁਤ ਧੰਨਵਾਦ, ਕੁੱਲ ਮਿਲਾ ਕੇ ਗਰਾਊਂਡ ਤੇ ਖੁਦ ਹੀ ਲੜਨਾ ਪੈਣਾ, ਦੇਸ਼ ਦੀ ਆਰਮੀ ਦਾ ਦੇਸ਼ ਦੇ ਜਵਾਨਾਂ ਦਾ ਮੋਰਾਲ ਨਹੀਂ ਡਾਊਨ ਕਰਨਾ ਚਾਹੀਦਾ ਗਾ, ਇਹ ਦੇਸ਼ ਦੀ ਸਿਆਸਤ ਨੂੰ ਹੀ ਸੋਚਣਾ ਪਵੇਗਾ, ਪਾਰਦਰਸ਼ਤਾ ਤਾਂ ਕੇਂਦਰ ਸਰਕਾਰ ਨੂੰ ਰੱਖਣੀ ਪਵੇਗੀ, ਦੱਸਣਾ ਪਵੇਗਾ ਕਿ ਕੁਛ ਹੋ ਰਿਹਾ, ਇਸ ਵਿੱਚ ਤਾਜ਼ਾ ਸਥਿਤੀ ਕੀ ਹੈਗੀ ਆ। ਕੁੱਲ ਮਿਲਾ ਕੇ ਅਸੀਂ ਹਰ ਵਾਰ ਕਹਿੰਦੇ ਹਾਂ ਇਹ ਮੰਚ ਹੈ, ਜੰਗ ਦੀ ਹਮਾਇਤ ਨਹੀਂ ਕਰਦਾ, ਜੰਗ ਕਿਸੇ ਸਮੱਸਿਆ ਦਾ ਹੱਲ ਨਹੀਂ, ਪਰ ਜੇ ਕੋਈ ਅੱਖਾਂ ਦਿਖਾਉਂਦਾ ਤਾਂ ਉਹਨੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜਵਾਬ ਦੇਣਾ ਪਵੇਗਾ। ਬਹੁਤ ਧੰਨਵਾਦ।